कांग्रेस सरपंच नहीं कर सकते, एक 45 नहीं कर सकती है। ये जड़े स्टेज पे बैठे आला अफसर चेहरे में ना लेते हुए और सुनेंगे। इस गल तो वह माजरत कर लैन तां राहुल गांधी ते सोनिया गांधी दे तां बड़े वड्डे दिल है, माफी भी मिल सकदी है। कल जो कुछ इन्होंने गवर्नर साहब को जाके जिस तरह अपनी सरकार कांग्रेस सरकार के खिलाफ सीबीआई की इन्फोर्समेंट डायरेक्टरेट ईडी की इंक्वायरी की गल की है, मैं समझता हूँ इन्होंने लक्ष्मण रेखा पार कर ली। पंजाब की सियासत शायद ही कोई अजिहा दिन होगा जिस दिन कांग्रेस पार्टी नू किसी ना किसी वर्ग के विरोध का सामना ना करना पिया हो। कदी विरोधी प्रदर्शन करते हैं तो कदी लोग सड़कों के उत्तर आते हैं, पर हुण तां हालात ये ने कि कांग्रेस पार्टी के अंदरों ही बगावती सुरां उठनिया शुरू हो गई ने। जी हाँ, पर चर्चा है कि जदों भी कांग्रेस पार्टी च कोई बगावत उठी है जां फिर पार्टी का ही कोई आगू मुख्यमंत्री कैप्टन अमरिंदर सिंह दे विरुद्ध होया है, जां तां उसनूं पार्टी तो ही साइड कर दिता गया ते जां फिर उसनूं माफ़ी मंगनी पई। सब तो पहला गल करांगे उस समय की जदों सत्ता च आया कांग्रेस पार्टी नूं, अजे कुछ ही समा होया सी कि कांग्रेस पार्टी के सीनियर आगू कुलवीर सिंह जीरा ने अपनी ही पार्टी के पोतले फोल के रख दिते। दरअसल सरपंचां दे सौ चुक समागम च वित्त मंत्री मनप्रीत सिंह बादल पहुंचे हुए सन, तो पार्टी का नशा खत्म करने का वादा याद करवाउंदे कुलवीर सिंह जीरा अपनी ही पार्टी के विरुद्ध गरज उठे। बयान जारी होया तो कुलवीर जीरा नूं माफ़ी मंगण लई कहा गया। वित्त मंत्री मनप्रीत सिंह बादल ने कहा कि कुलवीर जीरा नूं माफ़ी मंग लैनी चाहीदी है ते कांग्रेस की हाईकमांड राहुल गांधी अते प्रियंका गांधी का दिल बहुत बड़ा है ते उन्हां नूं माफ़ी मिल जाएगी। बयान जिहड़े बयान सुन के साडे दुश्मन साडे ते हसण, आपां नूं इह बयान देण तों गुरेज करना चाहिए। हाँ, ये तो फिर उन्हां दा हक है, वो पार्टी के प्रधान नूं मिल सकते हैं और अपना अपना जिहड़ा मौकफ है या अपनी साइड ऑफ द स्टोरी है ये तो उन्हां नूं रखनी चाहिए है। और मैनू लगता है कि जे इस गल तो वो माजरत कर लैन तो राहुल गांधी तो सोनिया गांधी के तो बड़े वड्डे दिल है, माफ़ी भी मिल सकती। इन्ना ही नहीं, जीरा खिलाफ़ कार्रवाई करदे उसनु सस्पेंड भी कर दिता गया। खैर गल कले जीरा दी नहीं है, होर भी कई आगुआं ते जां तां कार्रवाई होई है ते जां माफ़ी मंगनी पई है। हुण गल करांगे नवजोत सिंह सिद्धू दी, तां साल 2019 दीआं चोणां च नवजोत सिंह सिद्धू ने 75-25 वाला बयान दिता तां उसदा की खमियाजा भुगतना पिया ये सब दे सामने है। चोरा ना खाजे
ਸਤੂ ਜਿਹੜਾ ਦੀ 25 ਪੈਸੇ ਰਵਾਦਾਰ ਹੋਵੇ ਮੇਰੇ ਪਿਓ ਨੇ ਜੰਮਦੇ ਕਿਹਾ ਸੀ ਆਹ ਮੱਥੇ ਤੇ ਲਿਖਦੇ ਮੇਰੇ ਪੁੱਤ ਦੇ ਨਾਟ ਫੋਰ ਸੇਲ ਇਹ ਇਮਾਨ ਵਿਕਾਉ ਨਹੀਂ ਕਰੋ ਸਵਾਲ ਇਹ ਬਿਆਨ ਜਾਰੀ ਹੋਇਆ ਤੇ ਕੈਪਟਨ ਅਮਰਿੰਦਰ ਸਿੰਘ ਤੱਕ ਗੱਲ ਪਹੁੰਚੀ ਸਿੱਧੂ ਦਾ ਵਿਰੋਧ ਵੀ ਹੋਇਆ ਤੇ ਸਿੱਧੂ ਤੇ ਕਾਰਵਾਈ ਕਰਦਿਆਂ ਉਸਦਾ ਮਹਿਕਮਾ ਬਦਲ ਦਿੱਤਾ ਗਿਆ ਜਿਸ ਤੋਂ ਬਾਅਦ ਸਿੱਧੂ ਨੇ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ ਤੇ ਪਾਰਟੀ ਤੋਂ ਸਾਈਡ ਹੋ ਗਏ ਤੇ ਇਸ ਤੋਂ ਬਾਅਦ ਉਹਨਾਂ ਕਾਂਗਰਸ ਦੀ ਕਿਸੇ ਵੀ ਗਤੀਵਿਧੀ 'ਚ ਹਿੱਸਾ ਨਹੀਂ ਲਿਆ ਇਹ ਸਭ ਦੇਖਦਿਆਂ ਲੋਕਾਂ ਨੂੰ ਇੱਕ ਵਾਰ ਫਿਰ ਇਹ ਕਹਿਣ ਦਾ ਮੌਕਾ ਮਿਲ ਗਿਆ ਕਿ ਭਾਈ ਜੋ ਕੋਈ ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਕਰੇਗਾ ਉਸ 'ਤੇ ਕਾਰਵਾਈ ਤਾਂ ਹੋਵੇਗੀ ਹੀ ਖੈਰ ਇਹ ਤਾਂ ਭਾਵੇਂ ਪੁਰਾਣੇ ਕਿੱਸੇ ਨੇ ਪਰ ਹੁਣ ਇੱਕ ਵਾਰ ਫਿਰ ਕਾਂਗਰਸ ਪਾਰਟੀ ਅੰਦਰ ਵੱਡੀ ਦਰਾਰ ਪੈਂਦੀ ਦਿਖਾਈ ਦੇ ਰਹੀ ਹੈ ਜੀ ਹਾਂ ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਕਰਨ ਵਾਲਿਆਂ ਖਿਲਾਫ ਲਗਾਤਾਰ ਕਾਰਵਾਈ ਦੀ ਵੀ ਮੰਗ ਉੱਠਣ ਲੱਗ ਪਈ ਹੈ ਦਰਅਸਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ ਤੇ ਸ਼ਮਸ਼ੇਰ ਸਿੰਘ ਦੁੱਲੋ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਰਾਜ ਸਭਾ ਮੈਂਬਰਾਂ ਦਾ ਕਹਿਣਾ ਹੈ ਕਿ ਜਿਹੜੀਆਂ ਤਰਨ ਤਾਰਨ ਬਟਾਲਾ ਅਤੇ ਅੰਮ੍ਰਿਤਸਰ 'ਚ ਜ਼ਹਿਰੀਲੀ ਸ਼ਰਾਬ ਕਾਰਨ ਮੌਤਾਂ ਹੋਈਆਂ ਨੇ ਉਹਨਾਂ ਮੌਤਾਂ ਦੇ ਦੁਖਾਂਤ ਨੂੰ ਰੋਕਿਆ ਜਾ ਸਕਦਾ ਸੀ ਜ਼ਿਕਰ ਖਾਸ ਹੈ ਕਿ ਨਜਾਇਜ਼ ਸ਼ਰਾਬ ਦਾ ਮਾਮਲਾ ਉਜਾਗਰ ਹੋਇਆ ਸੀ ਤਾਂ ਦੁੱਲੋ ਵੱਲੋਂ ਕਾਰਵਾਈ ਕਰਨ ਲਈ ਕੈਪਟਨ ਅਮਰਿੰਦਰ ਸਿੰਘ ਨੂੰ ਚਿੱਠੀ ਲਿਖੀ ਗਈ ਸੀ ਜਿਸ ਤੋਂ ਬਾਅਦ ਇਸੇ ਚਿੱਠੀ ਦੇ ਮੁੱਦੇ ਤੇ ਹੀ ਰਾਜ ਸਭਾ ਮੈਂਬਰਾਂ ਨੇ ਬਿਆਨਬਾਜ਼ੀ ਕੀਤੀ ਹੈ ਪ੍ਰਤਾਪ ਸਿੰਘ ਬਾਜਵਾ ਨੇ ਬੋਲਦਿਆਂ ਕੈਪਟਨ ਅਮਰਿੰਦਰ ਸਿੰਘ ਤੇ ਗੰਭੀਰ ਦੋਸ਼ ਲਗਾਏ ਨੇ ਉਹਨਾਂ ਨੇ ਕਿਹਾ ਕਿ ਮੈਂ ਸਾਰੀ ਰਿਪੋਰਟ ਬਣਾਵਾਂਗਾ ਬਾਕੀ ਗੱਲ ਜਿਹੜੀ ਅਸੀਂ ਤੁਹਾਨੂੰ ਕੱਲ ਦੇ ਦਿਆਂ ਸਾਰੇ ਸਰ ਡਿਮਾਂਡ ਕੀ ਹੈ ਡਿਮਾਂਡ ਦੱਸ ਦਿਓ ਕੀ ਕੀਤੀ ਡਿਮਾਂਡ ਤੇ ਅਸੀਂ ਪਹਿਲੇ ਕੀਤੀ ਸੀ ਹਾਈ ਕੋਰਟ ਤੇ ਜਾਣੀ ਉਹ ਅਸੀਂ ਬਦਲ ਕੇ ਹੁਣ ਕਹੀਏ ਕਿ CBI ਨੂੰ ਤੇ ED ਨੂੰ ਇਹ ਕੇਸ ਕਰਾਂਗੇ ਓਕੇ ਔਰ ਇਨਵੈਸਟੀਗੇਸ਼ਨ ਕਿਉਂਕਿ ਵੱਡੇ ਪੈਮਾਨੇ ਤੇ ਇੱਥੇ ਬਹੁਤ ਵੱਡੇ ਮਗਰਮੱਛ ਹੈ ਨੇ ਜਿਹੜੇ ਇਨਵੋਲਵ ਨੇ ਓਕੇ ਜਿਹੜੇ ਹਾਈ ਕੋਰਟ ਦੇ ਜੱਜ ਨੇ ਉਹ ਓਵਰਲੁੱਕ ਕਰ ਸਕਦੇ ਨੇ ਬਟ ਇਨਵੈਸਟੀਗੇਟਿੰਗ ਪਾਵਰ ਜੋ ਉਹਨਾਂ ਕੋਲ ਨਹੀਂ ਇਨਵੈਸਟੀਗੇਸ਼ਨ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਵੀ ਕੀਤੀ ਸੀ ਤੁਹਾਡੀ ਗੱਲ ਮੰਨੀ ਨਹੀਂ ਉਹਨਾਂ ਨੇ ਉਹ ਤੇ ਪਹਿਲੇ ਕਹਿੰਦੇ ਦੋਨਾਂ ਦੀ ਮੈਨੂੰ ਕਦੀ ਚਿੱਠੀ ਮਿਲੀ ਨਹੀਂ ਹੁਣ ਜੇਕਰ ਗੱਲ ਸ਼ਮਸ਼ੇਰ ਸਿੰਘ ਦੁੱਲੋ ਦੀ ਕਰੀਏ ਤਾਂ ਦੁੱਲੋ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੀ ਚਿੱਠੀ ਤੇ ਗੌਰ ਫਰਮਾਈ ਹੁੰਦੀ ਤਾਂ ਇਹ ਖੂਨੀ ਦੁਖਾਂਤ ਨੂੰ ਰੋਕਿਆ ਜਾ ਸਕਦਾ ਸੀ ਮਿਲੀ ਮੈਂ ਪੜੀ ਨਹੀਂ ਜ਼ਿੰਮੇਵਾਰੀ ਹੈ ਸਰਕਾਰ ਦੀ ਸਰਕਾਰ ਨੂੰ ਚਾਹੀਦਾ ਸੀ ਇਹਨਾਂ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਦੇ ਅਸੀਂ 2017 ਤੋਂ ਕਹਿੰਦੇ ਹਾਂ ਇਹ ਮੁੱਖ ਮੰਤਰੀ ਸਾਹਿਬ ਕਿਉਂ ਨਹੀਂ ਗੱਲ ਮੰਨਦੇ ਤੁਹਾਡੀ ਕੀ ਕਾਰਨ ਹੈ ਅਸ਼ਵਨੀ ਸੇਖੜੀ ਜਿਹੜੇ ਕਾਂਗਰਸ ਦੇ ਬੁਲਾਰੇ ਹੈਗੇ ਉਹਨਾਂ ਨੇ ਕਿਹਾ ਉਹ ਕਹਿੰਦੇ ਪ੍ਰਤਾਪ ਬਾਜਵਾ ਦੀ ਸ਼ਹਿਰ ਦੇ ਉੱਤੇ ਸਭ ਕੁਝ ਹੋਇਆ ਤ੍ਰਿਪਿੰਦਰ ਸਿੰਘ ਬਾਜਵਾ ਦੀ ਸ਼ਹਿਰ ਦੇ ਉੱਤੇ ਮਾਫ ਕਰਨਾ ਤ੍ਰਿਪਿੰਦਰ ਸਿੰਘ ਬਾਜਵਾ ਦੀ ਸ਼ਹਿਰ ਦੇ ਉੱਤੇ ਸਭ ਕੁਝ ਹੋਇਆ ਤੁਸੀਂ ਵੀ ਉਸੇ ਇਲਾਕੇ ਦੇ ਹੋ ਬਾਜਵਾ ਸਾਹਿਬ ਵਿਲ ਨਾਟ ਕੁਐਸਚਨ ਐਨੀਥਿੰਗ ਅਬਾਊਟ ਸੀਕਰੀ ਬੈਟਨੈਸ ਅਸੀਂ ਜਿਹੜਾ ਆਪਣਾ ਮਸਲਾ ਉਹਦੀ ਗੱਲ ਕਰੋ ਸੀਕਰੀ ਕੀ ਕਹਿੰਦਾ ਬਾਜਵਾ ਸਾਹਿਬ ਡੂ ਯੂ ਥਿੰਕ ਦੈਟ ਦੇ ਮਾਫੀਆਜ਼ ਆਰ ਰਾਜ ਸਭਾ ਮੈਂਬਰਾਂ ਵੱਲੋਂ ਰਾਜਪਾਲ ਬੀਪੀ ਸਿੰਘ ਬਦਨੌਰ ਤੱਕ ਪਹੁੰਚ ਕਰਦਿਆਂ ਉਹਨਾਂ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ ਤੇ ਇਸ ਦੀ ਜਾਂਚ CBI ਅਤੇ ED ਦੇ ਹਵਾਲੇ ਕਰਨ ਦੀ ਮੰਗ ਕੀਤੀ ਗਈ ਹੈ ਜਿਸ ਤੋਂ ਬਾਅਦ ਲਗਾਤਾਰ ਪਾਰਟੀ ਆਗੂ ਆਪਣੇ ਹੀ ਰਾਜ ਸਭਾ ਮੈਂਬਰਾਂ ਦਾ ਵਿਰੋਧ ਕਰ ਰਹੇ ਨੇ ਇਸ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਵੱਲੋਂ ਸਖ਼ਤ ਪ੍ਰਤੀਕਿਰਿਆ ਦਿੱਤੀ ਗਈ ਹੈ ਸੁਨੀਲ ਜਾਖੜ ਦਾ ਕਹਿਣਾ ਹੈ ਕਿ ਹੁਣ ਰਾਜ ਸਭਾ ਮੈਂਬਰਾਂ ਵੱਲੋਂ ਲਕਸ਼ਮਣ ਰੇਖਾ ਨੂੰ ਪਾਰ ਕਰ ਲਿਆ ਗਿਆ ਹੈ ਅਤੇ ਉਹ ਆਪਣੀ ਹੀ ਪਾਰਟੀ ਦਾ ਲਗਾਤਾਰ ਵਿਰੋਧ ਕਰ ਰਹੇ ਨੇ ਦੇਖੋ ਇਸ ਕਿਸਮ ਦੀ ਜਿਹੜੇ ਕਹਿੰਦੇ ਨਾ ਚਿੱਠੀਆਂ ਲਿਖਣ ਵਾਲਾ ਚਿੱਠੀ ਆਈ ਹੈ ਕਈ ਦਿਨਾਂ ਦਾ ਚਾਲੂ ਕਰ ਰੱਖਿਆ ਸੀਗਾ
ਚੁੰਡੀਆਂ ਵੱਢਣੀਆਂ ਕਹਿੰਦੇ ਪੰਜਾਬੀ 'ਚ ਆਪਣੇ ਕਹਿੰਦੇ ਉਹਨਾਂ ਦਾ ਕੰਮ ਚਾਲੂ ਸੀਗਾ। ਬਟ ਦੋਨੋਂ ਬੜੇ ਸੀਨੀਅਰ ਆਗੂ ਹੈ, ਪੰਜਾਬ ਕਾਂਗਰਸ ਦੇ ਪ੍ਰਧਾਨ ਰਹਿ ਚੁੱਕੇ ਹੈ, ਦੋਨਾਂ ਨੂੰ ਪਾਰਟੀ ਨੇ ਰਾਜ ਸਭਾ ਮੈਂਬਰਸ਼ਿਪ ਨਾਲ ਨਿਵਾਜਿਆ ਹੈ ਅਤੇ ਮੇਰੇ ਨਾਲੋਂ ਬਿਹਤਰ ਸਮਝਦੇ ਆ ਪਾਰਟੀ ਦਾ ਸੰਵਿਧਾਨ, ਪਾਰਟੀ ਦੀ ਮਰਿਆਦਾਵਾਂ ਨੂੰ। ਉਹਦੇ ਬਾਵਜੂਦ ਜਦੋਂ ਇਹਨਾਂ ਨੇ ਕਿੰਨੀ ਵਾਰੀ ਆ ਇਸ ਕਿਸਮ ਦੇ ਪਾਰਟੀ ਦੇ ਖਿਲਾਫ਼ ਬਿਆਨਬਾਜ਼ੀਆਂ ਕੀਤੀਆਂ, ਮੈਂ ਆਹੀ ਗੁਜ਼ਾਰਿਸ਼ ਕੀਤੀ ਹੈ ਪਬਲਿਕਲੀ ਵੀ ਤੁਸੀਂ ਪਾਰਟੀ ਫੋਰਮ 'ਤੇ ਆਪਣੀ ਗੱਲ ਰੱਖੋ, ਅਗਰ ਤੁਹਾਡੀ ਕੋਈ ਕਿਸੇ ਕਿਸਮ ਦੇ ਖਦਸ਼ੇ ਹੈ, ਕੋਈ ਡਿਫਰੈਂਸਿਸ ਹੈਗੇ ਪਾਰਟੀ ਨਾਲ ਜਾਂ ਐਡਮਿਨਿਸਟ੍ਰੇਸ਼ਨ ਨਾਲ ਜਾਂ ਸਰਕਾਰ ਨਾਲ, ਤਾਂ ਸੋਨੀਆ ਜੀ ਨਾਲ ਜਾਂ ਅਹਿਮਦ ਪਟੇਲ ਸਾਹਿਬ ਜਾਂ ਵੇਣੂਗੋਪਾਲ ਜੀ, ਕਿਤੇ ਵੀ ਅੰਬਿਕਾ ਸੋਨੀ ਜੀ ਸਾਡੇ ਕਾਂਗਰਸ ਦੇ ਸੀਨੀਅਰ ਆਗੂ AICC 'ਚ, ਉਹਨਾਂ ਨਾਲ ਗੱਲ ਕਰ ਲੈਣ। ਪਰ ਚੱਲਦਾ ਰਿਹਾ ਕੱਲ੍ਹ ਜੋ ਕੁਛ ਇਹਨਾਂ ਨੇ ਗਵਰਨਰ ਸਾਹਿਬ ਕੋਲ ਜਾ ਕੇ ਜਿਸ ਤਰ੍ਹਾਂ ਆਪਣੀ ਸਰਕਾਰ ਕਾਂਗਰਸ ਦੀ ਸਰਕਾਰ ਦੇ ਖਿਲਾਫ਼ CBI ਦੀ ਅਤੇ ਇਨਫੋਰਸਮੈਂਟ ਡਾਇਰੈਕਟੋਰੇਟ ED ਦੀ ਇਨਕੁਆਇਰੀ ਦੀ ਗੱਲ ਕੀਤੀ ਹੈ, ਮੈਂ ਸਮਝਦਾ ਹਾਂ ਇਹਨਾਂ ਨੇ ਲਕਸ਼ਮਣ ਰੇਖਾ ਪਾਰ ਕਰ ਲਈ। ਇਨਫ ਇਜ਼ ਇਨਫ ਹੁਣ ਇਹਨਾਂ 'ਤੇ। ਮੈਂ ਕਾਂਗਰਸ ਅਧਿਕਸ਼ ਸੋਨੀਆ ਜੀ ਨੂੰ ਇਹਨਾਂ ਦੋਨਾਂ ਨੂੰ ਪਾਰਟੀ 'ਚੋਂ ਬਾਹਰ ਕੱਢਣ ਵਾਸਤੇ ਆਪਣੀ ਰਿਪੋਰਟ ਬਣਾ ਕੇ ਭੇਜੀ ਹੈ। ਇਸ ਗੱਲ 'ਤੇ ਨਕੇਲ ਪਾਈ ਜਾਵੇ, ਠੱਲ ਪਾਈ ਜਾਵੇ, ਕਿਉਂਕਿ ਅਗਰ ਮੇਰਾ ਮੰਨਣਾ ਹੈ ਜਿਸ ਕਿਸਮ ਦੀ ਕਾਰਵਾਈਆਂ ਪਹਿਲਾਂ ਰਾਜਸਥਾਨ ਦੇ ਅੰਦਰ 2020 ਦੇ ਅੰਦਰ ਇਸੇ ਸਾਲ ਦੇ ਜਨਵਰੀ ਮਹੀਨੇ 'ਚ ਜਦੋਂ ਸਚਿਨ ਪਾਇਲਟ ਨੇ ਆਪਣੀ ਸਰਕਾਰ ਦੇ ਖਿਲਾਫ਼ ਕੋਟਾ ਦੇ ਅੰਦਰ ਹੋਈ ਮੌਤਾਂ ਨੂੰ ਲੈ ਕੇ, ਬੱਚਿਆਂ ਦੀ ਮੌਤਾਂ ਨੂੰ ਲੈ ਕੇ ਜਦੋਂ ਕ੍ਰਿਟੀਸਿਜ਼ਮ ਚਾਲੂ ਕੀਤਾ ਸੀ, ਅਗਰ ਉਸੇ ਟਾਈਮ ਕਾਰਵਾਈ ਹੋ ਜਾਂਦੀ ਸਚਿਨ ਪਾਇਲਟ 'ਤੇ, ਤਾਂ ਅੱਜ ਕਾਂਗਰਸ MLAs ਨੂੰ ਜੈਸਲਮੇਰ 'ਚ ਨਹੀਂ ਸੀ ਬੈਠਣਾ ਪੈਂਦਾ। ਤਾਂ ਮੈਂ ਕਹਿ ਰਿਹਾ ਇਨਫ ਇਜ਼ ਇਨਫ ਸਭ ਜਿਹੜੀ ਆ ਆਕਾਂਕਸ਼ਾਵਾਂ ਜਿਹੜੀਆਂ ਹੁੰਦੀਆਂ, ਮੈਂ ਤੁਹਾਡੇ ਤੋਂ ਪਹਿਲਾਂ ਗੱਲ ਕਰ ਰਿਹਾ ਸੀਗਾ, ਉਹਨਾਂ ਦੀ ਜਿਹੜੀ ਪਰਸਨਲ ਐਂਬੀਸ਼ਨ, ਦੇਖੋ ਹਰੇਕ ਆਦਮੀ ਦੀ ਐਂਬੀਸ਼ਨ ਹੋਣੀ ਵੀ ਚਾਹੀਦੀ ਹੈ, ਐਂਬੀਸ਼ਨਸ ਦੇ ਬਿਨਾਂ ਤੁਸੀਂ ਫਿਰ ਤਾਂ ਸੰਤ ਬਣ ਜਾਓ, ਪਰ ਐਂਬੀਸ਼ਨ ਫੁਲਫਿਲਮੈਂਟ ਨੋਟ ਐਟ ਦਾ ਕੋਸਟ ਆਫ ਪਾਰਟੀ। ਪਾਰਟੀ ਦੀ ਕੀਮਤ ਦੇ ਉੱਤੇ ਤੁਸੀਂ ਆਪਣਾ ਏਜੰਡਾ ਚਾਲੂ ਕਰੋ, ਉਹ ਨਹੀਂ ਹੋ ਸਕਦਾ ਸਾਹਿਬ। ਇੱਕ ਗੱਲ ਰਾਜਨੀਤੀ 'ਚ ਮੇਰੇ ਨਾਲੋਂ ਪਹਿਲਾਂ ਆਏ ਹੈ, ਸੀਨੀਅਰ ਹੈ, ਉਮਰ 'ਚ ਮੇਰੇ ਤੋਂ ਚਾਹੇ ਛੋਟੇ ਹੋਣੇ, ਪਰ ਇੱਕ ਮੈਂ ਗੱਲ ਕਹਿਣਾ ਚਾਹੁੰਦਾ, ਜਿਵੇਂ ਉਹ ਕਿਸੇ ਜਵਾਕ ਨੇ ਮਾਂ ਨੂੰ ਕਿਹਾ ਸੀ ਕਿ ਫਲਾਣਾ ਮਰਜੇ ਪਿੰਡ ਦਾ ਸਰਪੰਚ ਕੌਣ ਬਣੂਗਾ, ਅਤੇ ਥੋੜ੍ਹੀ ਦੇਰ ਬਾਅਦ ਆ ਕੇ ਮਾਂ ਨੇ ਕਿਹਾ ਸੀ ਪੁੱਤ ਸਾਰਾ ਪਿੰਡ ਮਰਜੇ ਤੂੰ ਸਰਪੰਚ ਨਹੀਂ ਬਣਦਾ। ਸੋ ਆਪਣੀ ਆਕਾਂਕਸ਼ਾਵਾਂ ਨੂੰ ਛੱਡਣ, ਬਹੁਤ ਵੱਡਾ ਭਰੋਸਾ ਤੁਹਾਡੇ 'ਚ ਰਾਹੁਲ ਗਾਂਧੀ ਜੀ ਨੇ ਕੀਤਾ ਸੀ, ਪੂਰੀ ਕਾਂਗਰਸ ਪੰਜਾਬ ਦੀ ਤੁਹਾਡੇ ਖਿਲਾਫ਼ ਸੀ, ਉਹਦੇ ਬਾਵਜੂਦ ਪ੍ਰਤਾਪ ਹੋਰਿਆਂ ਨੂੰ ਰਾਹੁਲ ਜੀ ਨੇ ਪ੍ਰਧਾਨ ਵੀ ਰੱਖਿਆ, ਰਾਜ ਸਭਾ ਦਾ ਮੈਂਬਰ ਵੀ ਬਣਾਇਆ। ਪਰ ਉਹ ਜਿਹਾ ਵਿਅਕਤੀ ਜਦੋਂ 4 ਗਨਮੈਨ ਲੈ ਕੇ ਅਮਿਤ ਸ਼ਾਹ ਜੀ ਤੋਂ ਸਿਕਿਉਰਿਟੀ ਵਧਾ ਕੇ Y-Z ਕਰਵਾ ਕੇ ਅਤੇ ਆਪਣੀ ਸਰਕਾਰ ਦੇ ਖਿਲਾਫ਼ ਇਸ ਕਿਸਮ ਦੇ ਕੰਮ ਕਰਨ ਲੱਗ ਜੇ। ਇਕੱਲੇ ਜਾਖੜੀ ਨਹੀਂ, ਇਸ ਤੋਂ ਇਲਾਵਾ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਮਾਲਵਿੰਦਰ ਸਿੰਘ ਲੱਕੀ ਵੱਲੋਂ ਵੀ ਦੋਵਾਂ ਰਾਜ ਸਭਾ ਮੈਂਬਰਾਂ 'ਤੇ ਗੰਭੀਰ ਦੋਸ਼ ਲਗਾਏ ਗਏ ਨੇ। ਲੱਕੀ ਦਾ ਕਹਿਣਾ ਹੈ ਕਿ ਦੋਵੇਂ ਰਾਜ ਸਭਾ ਮੈਂਬਰ ਵਿਰੋਧੀਆਂ ਦੇ ਨਾਲ ਮਿਲੇ ਹੋਏ ਨੇ। ਚਾਹੁੰਦੇ ਹਾਂ ਕਿ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਔਰ ਕਾਂਗਰਸ ਪਾਰਟੀ ਦੇ ਖਿਲਾਫ਼ ਪ੍ਰਤਾਪ ਸਿੰਘ ਬਾਜਵਾ, ਸ਼ਮਸ਼ੇਰ ਸਿੰਘ ਦੂਲੋ ਔਰ ਤਰਲੋਚਨ ਸੋਂਡ, ਜੋ ਇੱਕ ਰਾਜਨੀਤਿਕ ਗੈਂਗ ਦੀ ਜਿਹਨੂੰ ਆਪਾਂ ਕਹਿ ਸਕਦੇ ਅੱਜ ਸ਼ੁਰੂਆਤ ਕਰ ਚੁੱਕੇ, ਔਰ ਅੱਜ ਬੜੇ ਦੁੱਖ ਦੇ ਨਾਲ ਕਹਿਣਾ ਪੈਂਦਾ ਕਿ ਇਹ ਤਿੰਨੇ ਲੀਡਰ ਕਾਂਗਰਸ ਦੇ ਬਹੁਤ ਵੱਡੇ ਅਹੁਦਿਆਂ ਦੇ ਉੱਤੇ ਰਹੇ। ਪ੍ਰਤਾਪ ਸਿੰਘ ਬਾਜਵਾ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਰਹੇ, ਦੂਲੋ ਸਾਹਿਬ ਵੀ ਰਹੇ, ਤਰਲੋਚਨ ਸੋਂਡ ਵੀ MLA ਰਹੇ, ਲੇਕਿਨ ਅੱਜ ਦੂਸਰੀਆਂ ਵਿਰੋਧੀ ਪਾਰਟੀਆਂ ਦੀ ਇੱਕ ਕਠਪੁਤਲੀ ਬਣ ਕੇ ਜੋ ਅੱਜ ਮੁੱਖ ਮੰਤਰੀ ਦੇ ਖਿਲਾਫ਼ 2022 ਦੀਆਂ ਇਲੈਕਸ਼ਨਾਂ ਦੇ ਵਿੱਚ ਨੁਕਸਾਨ ਪਹੁੰਚਾਉਣ ਲਈ ਜੋ ਇਹ ਸਾਜਿਸ਼ ਘੜ ਰਹੇ ਹੈ, ਲੇਕਿਨ ਇਹ ਸਾਜਿਸ਼ ਇਹਨਾਂ ਦੀ ਕਦੀ ਵੀ ਕਾਮਯਾਬ ਨਹੀਂ ਹੋ ਸਕਦੀ। ਮੁੱਖ ਮੰਤਰੀ ਪੰਜਾਬ ਅੱਜ ਆਪਣੇ ਕੰਮਾਂ ਦੇ ਕਰਕੇ, ਚਾਹੇ ਉਹ ਆਪਾਂ ਕਰੋਨਾ ਦੌਰਾਨ ਕੀਤੇ ਕੰਮ, ਚਾਹੇ ਹੜ੍ਹਾਂ ਦੇ ਦੌਰਾਨ ਕੀਤੇ ਕੰਮ, ਚਾਹੇ ਆਪਾਂ ਕਿਸਾਨਾਂ ਦੇ ਕਰਜ਼ੇ ਮਾਫ਼ੀ ਦੀ ਗੱਲ ਕਰ ਲਈਏ, ਅੱਜ ਇੰਨੀ ਲੋਕਪ੍ਰਿਅਤਾ ਹਾਸਲ ਕਰ ਚੁੱਕੇ ਹੈ ਕਿ ਲੋਕਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ। ਔਰ ਅੱਜ ਸਸਤੀ ਲੋਕਪ੍ਰਿਅਤਾ ਹਾਸਲ ਕਰਨ ਦੇ ਲਈ ਇਹ ਜਿਹੜਾ ਪੁੱਠੇ ਸਿੱਧੇ ਬਿਆਨ ਦੇ ਰਹੇ ਹੈ। ਅੱਜ ਮੈਂ ਦੱਸਣਾ ਚਾਹੁੰਦਾ ਕਿ ਮੁੱਖ ਮੰਤਰੀ ਪੰਜਾਬ ਕੈਪਟਨ ਅਮਰਿੰਦਰ ਸਿੰਘ ਜੀ ਪੰਜਾਬ ਅਤੇ ਪੰਜਾਬੀਅਤ ਦੇ ਲਈ ਹਮੇਸ਼ਾ ਹੀ ਜਿਹੜਾ ਉਹ ਖੜ੍ਹੇ ਹੋਏ ਹੈ, ਔਰ ਅੱਜ ਵੀ ਖੜ੍ਹੇ ਹੈ। ਸਾਨੂੰ ਬਹੁਤ ਹੀ ਦੁੱਖ ਹੈ ਜੋ ਸ਼ਰਾਬ ਕਾਂਡ ਦੇ ਵਿੱਚ 3 ਜ਼ਿਲ੍ਹਿਆਂ ਦੇ ਵਿੱਚ ਜੋ ਵਿਅਕਤੀ ਮਾਰੇ ਗਏ, ਸਾਰੀ ਪਾਰਟੀ ਉਹਨਾਂ ਦੇ ਪਰਿਵਾਰਾਂ ਦੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਖੜ੍ਹੀ ਹੈ। ਮੁੱਖ ਮੰਤਰੀ ਪੰਜਾਬ ਵੀ ਇਹ ਕਹਿ ਚੁੱਕੇ ਵੀ ਕੋਈ ਵੀ ਜੋ ਦੋਸ਼ੀ ਵਿਅਕਤੀ ਹੈ ਉਹਨੂੰ ਬਖਸ਼ਿਆ ਨਹੀਂ ਜਾਏਗਾ, ਲੇਕਿਨ ਅੱਜ ਬਾਜਵਾ, ਦੂਲੋ
और तरलोचन सूंड वर्गे नेता जो सिर्फ मुख्यमंत्री नू बदनाम करने लई कांग्रेस पार्टी का नुकसान करने दे लई अज नवा जो इन्होंने गैंग तैयार किया और जिन्हों असी कह सकते विचों विच इन्ह की जो मिली भुगत बीजेपी दे नाल हो चुकी है और इस तो अलावा जिहड़ा प्रताप सिंह बाजवा जी नू वड्डी सिक्योरिटी मिलना और सिखां दी बहुत वड्डे पद्धर दे उत्ते बीजेपी दे विच शमूलियत इस गल नू स्पष्ट करदी है स्पष्ट संकेत ने कि ये लोग बहुत ही जल्दी जो बीजेपी का एक हिस्सा बन सकते हैं। और इस तो अलावा आपां शराब के मुद्दे पर गल कर लीए शराब के मुद्दे के उत्ते लोकल लैवल दे जिहड़े SHO जां DSP जां छोटे लैवल दे वर्कर जो इन्हां दी शमूलियत तो कोई इनकार नहीं किया जा सकता या छोटे मोटे जिहड़े महल्लिआं दे सियासी लीडर लेकिन मुख्यमंत्री नूं बदनाम करना ये बहुत वड्डी साजिश है। ये अज बाजवा दूला और तरलोचन सूंड सिर्फ मुख्यमंत्री पंजाब नूं बदनाम करन दे लई पार्टी 'च रुके होए हैं और ये गल बिल्कुल क्लीयर है कि स्पष्ट ही है जिहड़ा नवीं पार्टी अज एक जीरो परफॉर्मेंस नेता बन के रह गए क्योंकि पंजाब के लोग उन्होंने पसंद नहीं करते लेकिन सस्ती लोकप्रियता जो हासिल करने के लिए अजे जो मुख्यमंत्री पंजाब के नाल जो अड्डा ला जिक्र खास है कि इस तो पहला अश्विनी सेखड़ी भी जहरीली शराब के मुद्दे से अपनी ही पार्टी विरुद्ध बयानबाजी कर चुके हैं। सेखड़ी ने बोलदे अपनी ही पार्टी के सीनियर आगू तृप्त रजिंदर सिंह बाजवा से गंभीर दोष लगाए सन उन्हें बाजवा विरुद्ध कार्रवाई की मांग की। परमिंदर सिंह जी ने 2 महीने पहला एक आदेश दिता सीगा एज ए मुख्यमंत्री कि जिस थाने विच इलीगल शराब बिकेगी या नशे बिकनगे और अगर कोई हादसा हुंदा है तो वो थानेदार के खिलाफ कार्रवाई होगी उसकी रिस्पोंसिबिलिटी फिक्स होगी। तो मैं समझना है कि बटाले च एडा वड्डा हादसा हो गया सारे पंजाब च 3 जगह तो होए ने 40 करीब लोग डैथ हुई है। मैं सारे नाल दुख साझा करदा और कैप्टन साहब जिहड़े आदेश ने कि जिहड़े रिस्पोंसिबल अफसर ने जिन्हां ने अणगहली की उन्हां खिलाफ़ कार्रवाई होनी चाहिए और मैं तो इस तो भी अगे जावांगा जिहड़े पोलीटिकल बंद ने कैप्टन साहब का आदेश नहीं मनिया तो इहो जिहे निकम्मे अफसर लवाए ने और धक्के नाल लवाए ने बटाले शहर च किन्ने लवाया तुहानूं मेरे तो वध पता सानूं नहीं पता तुसीं दसो इत्थों दे जिहड़े मंत्री ने त्रिपत बाजवा जी उन्होंने लवाए ने तो मैं समझना उन्हां दी रिस्पोंसिबिलिटी भी फिक्स होनी चाहिए जे अफसरां ते कार्रवाई होए तो कैप्टन साहब उन्होंने भी कार्रवाई करन ताकि कोई भी लीडर जनता की मौत का जिम्मेवार ना बने। अज 10 तो बाद बटाले के लोगों की डैथ हुई है और मैं समझना कि जिम्मेवारी फिक्स होनी चाहिए चाहे पोलीटिकल बंदे ने चाहे अफसर ने और जड़ा जड़ा दोषी उसके खिलाफ कानूनी कार्रवाई होनी। खैर पंजाब की सत्ताधारी कांग्रेस पार्टी के इन्ना वड्डा विवाद खड़ा हो जाए तो विरोधी पार्टियां इस नूं लैके कोई बयानबाजी ना करन तां इतिहास गवाए कि हो ही नहीं सकता। इस नूं लैके विरोधी पार्टी आम आदमी पार्टी के सीनियर आगू अमन अरोड़ा वालों सख्त प्रतिक्रिया दी गई है। अमन अरोड़ा का कहना है कि मुख्यमंत्री वालों लोगों के पिट च छुरा मारिया गया है। दोस्तों मैं समझना कि कल जिस तरीके दे नाल कांग्रेस पार्टी के प्रधान श्री सुनील जाखड़ जी ने अपने ही पार्टी के 2 सीनियर कलीग्स शेर सिंह दूलो जी और प्रताप सिंह बाजवा जी के बारे कहा है कि ये लोग पार्टी का कांग्रेस पार्टी का नुकसान कर रहे हैं कांग्रेस पार्टी की पिट च छुरा मार रहे हैं तो जिस थाली दे विच खांदे ने उसे दे विच छेक करदे ने। मैं समझदा कि वैसे तो चाहे कांग्रेस पार्टी का उहदा इंटरनल मसला है कि कौन किहड़ा लीडर किस नूं की नसीहतां दिंदा है पर मैं समझदा कि अज पंजाब दे लोग ने जिहड़े ਉਹ ਆਪਦੀ ਪਿੱਠ ਦੇ ਵਿੱਚ ਛੁਰੇ ਦਾ ਦਰਦ ਜ਼ਰੂਰ ਮਹਿਸੂਸ ਕਰ ਰਹੇ ਨੇ ਉਹ ਆਪਦੀ ਥਾਲੀ ਦੇ ਵਿੱਚ ਛੇਕ ਜ਼ਰੂਰ ਮਹਿਸੂਸ ਕਰ ਰਹੇ ਨੇ ਕਿਉਂਕਿ ਇਹ ਉਹੀ ਸਰਕਾਰ ਹੈ ਕਾਂਗਰਸ ਪਾਰਟੀ ਦੀ ਜਿਹੜੀ ਕਿ ਵੱਡੇ ਵੱਡੇ ਵਾਅਦੇ ਆਪਦੇ ਮੈਨੀਫੈਸਟੋ 'ਚ ਕਰਕੇ ਗੁਟਕਾ ਸਾਹਿਬ ਦੀਆਂ ਸੌਂਹਾਂ ਗਾ ਕੇ ਸੱਤਾ ਦੇ ਵਿੱਚ ਆਈ ਸੀਗੀ ਅਤੇ ਅੱਜ 3.5 ਸਾਲ ਬੀਤ ਜਾਣ ਦੇ ਬਾਵਜੂਦ ਵੀ ਸਾਰੇ ਮਾਫੀਆਜ਼ ਉਸੇ ਤਰੀਕੇ ਨਾਲ ਕਾਇਮ ਨੇ ਅਤੇ ਪੰਜਾਬ ਦੇ ਲੋਕ ਲੁੱਟਿਆ ਔਰ ਕੁੱਟਿਆ ਮਹਿਸੂਸ ਕਰ ਰਹੇ ਨੇ। ਮੈਂ ਸਮਝਦਾ ਕਿ ਸਰਕਾਰਾਂ ਨੇ ਜਿਹੜੀਆਂ ਉਹ ਲੋਕਾਂ ਦੇ ਵਿਸ਼ਵਾਸ ਦੇ ਉੱਪਰ ਆਧਾਰਿਤ ਹੁੰਦੀਆਂ ਨੇ ਟਿੱਕੀਆਂ ਹੁੰਦੀਆਂ ਨੇ ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦਾ ਤਾਂ ਛੱਡੋ ਵਿਰੋਧੀ ਪਾਰਟੀਆਂ ਦਾ ਛੱਡੋ ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਮਹਾਰਾਜਾ ਅਮਰਿੰਦਰ ਸਿੰਘ ਦੀ ਸਰਕਾਰ ਆਪਦੇ ਲੋਕਾਂ ਦਾ ਵਿਸ਼ਵਾਸ ਗਵਾ ਚੁੱਕੀ ਹੈ ਆਪਦੇ ਸੀਨੀਅਰ ਲੀਡਰਾਂ ਦਾ ਵਿਸ਼ਵਾਸ ਗਵਾ ਚੁੱਕੀ ਹੈ। ਮੈਂ ਸਮਝਦਾ ਕਿ ਇੱਕ ਦਿਨ ਵੀ ਇਸ ਸਰਕਾਰ ਨੂੰ ਨੈਤਿਕ ਆਧਾਰ ਦੇ ਉੱਪਰ ਸੱਤਾ ਦੇ ਵਿੱਚ ਰਹਿਣ ਦਾ ਹੱਕ ਨਹੀਂ ਹੈਗਾ। ਮੈਂ ਮਹਾਰਾਜਾ ਅਮਰਿੰਦਰ ਸਿੰਘ ਇਸ ਕਰਕੇ ਕਹਿ ਰਿਹਾ ਕਿਉਂਕਿ ਜਿਹੜੇ ਕੈਪਟਨ ਹੁੰਦੇ ਨੇ
ਉਹ ਵਕਤ ਦੇ ਸਮੇਂ ਉਹ ਭੀੜ ਪੈਣ ਦੇ ਸਮੇਂ ਉਹ ਅੱਗੇ ਹੋ ਕੇ ਲੜਾਈ ਲੜਦੇ ਨੇ ਤੇ ਜਿਹੜੇ ਰਾਜੇ ਮਹਾਰਾਜੇ ਹੁੰਦੇ ਨੇ ਉਹ ਆਪਦੇ ਮਹਿਲਾਂ ਚ ਆਰਾਮ ਫਰਮਾਉਂਦੇ ਹੁੰਦੇ ਨੇ। ਅੱਜ ਕੈਪਟਨ ਅਮਰਿੰਦਰ ਸਿੰਘ ਜੀ ਕੈਪਟਨ ਨਾ ਹੋ ਕੇ ਇੱਕ ਮਹਾਰਾਜਾ ਬਣੇ ਬੈਠੇ ਨੇ ਕਿਉਂਕਿ ਜਿੱਥੇ 110 ਪਰਿਵਾਰਾਂ ਦੇ ਵਿੱਚ 70 ਵਿਸ਼ੇ ਪਏ ਨੇ ਉੱਥੇ ਹੀ ਉਨ੍ਹਾਂ ਦੀ ਜਾ ਕੇ ਦੁੱਖ ਦਰਦ ਸੁਣਨ ਤੇ ਬਾਂਹ ਫੜਨ ਦੀ ਬਜਾਏ ਮਹਾਰਾਜਾ ਅਮਰਿੰਦਰ ਸਿੰਘ ਜੀ ਆਪਦੇ ਸ਼ਾਹੀ ਇਕਾਂਤਵਾਸ ਦੇ ਵਿੱਚ ਪਿਛਲੇ 3.5 ਸਾਲਾਂ ਤੋਂ ਆਰਾਮ। ਜੇਕਰ ਗੱਲ ਅਕਾਲੀ ਦਲ ਦੀ ਕਰੀਏ ਤਾਂ ਸੀਨੀਅਰ ਆਗੂ ਵਿਰਸਾ ਸਿੰਘ ਬਲਟੋਆ ਨੇ ਵੀ ਇਸ ਤੇ ਆਪਣਾ ਪੱਖ ਰੱਖਿਆ ਹੈ। ਬਲਟੋਆ ਦਾ ਕਹਿਣਾ ਹੈ ਕਿ ਜੋ ਬਿਆਨ ਪ੍ਰਤਾਪ ਸਿੰਘ ਬਾਜਵਾ ਵੱਲੋਂ ਦਿੱਤਾ ਜਾ ਰਿਹਾ ਹੈ ਉਹ ਬਿਲਕੁਲ ਸੱਚ ਹੈ। ਫੁੱਟਜਾਰ ਨਹੀਂ, ਸਮੁੱਚਾ ਪੰਜਾਬ ਹੀ ਜਿਹੜਾ ਆ ਬੜੇ ਲੰਬੇ ਸਮੇਂ ਤੋਂ ਰੌਲਾ ਪਾ ਰਿਹਾ ਕਿ ਕਾਂਗਰਸੀ ਨਜਾਇਜ਼ ਸ਼ਰਾਬ ਦਾ ਧੰਦਾ ਕਰਦੇ ਆ। ਕਾਂਗਰਸੀ ਇੱਕ ਦੂਜੇ ਨੂੰ ਕਹੀ ਗਏ, ਅਫਸਰ ਕਹੀ ਗਏ, ਅਫਸਰਾਂ ਨੂੰ ਕਾਂਗਰਸੀ ਕਹੀ ਗਏ ਆ। ਹੁਣ ਜ਼ਹਿਰੀਲੀ ਸ਼ਰਾਬ ਹੈ ਉਹ ਕਾਂਡ ਵਾਪਰਿਆ ਹੈ, 125 ਉੱਤੇ ਮੁਕਤਾ ਹੋ ਗਿਆ ਤੇ ਪ੍ਰਤਾਪ ਬਾਜਵਾ ਜਿਹੜਾ ਸੱਚ ਬੋਲਣ ਦੇ। ਤਾਂ ਤੁਸੀਂ ਦੇਖਿਆ ਕਿ ਜਦੋਂ ਜਦੋਂ ਵੀ ਕੋਈ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਵਿਰੁੱਧ ਹੋਇਆ ਤਾਂ ਲਗਾਤਾਰ ਉਸ ਨੂੰ ਜਾਂ ਤਾਂ ਮਾਫੀ ਮੰਗਣੀ ਪਈ ਤੇ ਜਾਂ ਫਿਰ ਉਸ ਵਿਰੁੱਧ ਕਾਰਵਾਈ ਹੋਈ। ਹੁਣ ਪ੍ਰਤਾਪ ਸਿੰਘ ਬਾਜਵਾ ਤੇ ਸ਼ਮਸ਼ੇਰ ਸਿੰਘ ਦੁੱਲੋ ਖਿਲਾਫ ਵੀ ਕਾਰਵਾਈ ਦੀ ਮੰਗ ਉੱਠ ਰਹੀ ਹੈ। ਅਜੇ ਵਿੱਚ ਉਹਨਾਂ ਖਿਲਾਫ ਕੀ ਕਾਰਵਾਈ ਕੀਤੀ ਜਾਂਦੀ ਹੈ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਨਿਊਜ਼ ਡੈਸਕ ਤੋਂ ਰਜਿੰਦਰ ਸਿੰਘ ਦੀ ਰਿਪੋਰਟ।